ਪੰਜਾਬ ਚੋਣਾਂ ਤੋਂ ਪਹਿਲਾਂ ਲਗਾਤਾਰ ਸਿਆਸੀ ਅਦਲਾ ਬਦਲੀ ਦਾ ਦੌਰ ਜਾਰੀ ਹੈ। ਲੀਡਰ ਇੱਕ ਪਾਰਟੀ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ। ਇਸੇ ਦਰਮਿਆਨ ਅੱਜ ਜੋ ਸਰਵਨ ਸਿੰਘ ਫਲੌਰ ਨੇ, ਸਾਬਕਾ ਜੇਲ੍ਹ ਮੰਤਰੀ ਵੀ ਰਹੇ ਨੇ, ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ ਅਤੇ ਅਕਾਲੀ ਦਲ ਸੰਯੁਕਤ ਦਾ ਰੁੱਖ ਕੀਤਾ ਹੈ। ਥੋੜ੍ਹੀ ਦੇਰ ਦੇ ਵਿੱਚ ਅਫੀਸ਼ੀਅਲ ਤੌਰ ਦੇ ਉੱਪਰ ਜੁਆਇਨਿੰਗ ਉਹਨਾਂ ਦੀ ਅਕਾਲੀ ਦਲ ਸੰਯੁਕਤ ਜੋ ਕਿ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਉਹਦੇ ਵਿੱਚ ਕਰਨਗੇ। ਉਹ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਸੁਖਦੇਵ ਢੀਂਡਸਾ ਉਹਨਾਂ ਨੂੰ ਜੁਆਇਨ ਕਰਵਾਉਣਗੇ। ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਫਿਰ ਕਾਂਗਰਸ ਦੇ ਵਿੱਚ ਆਏ ਅਤੇ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਹੁਣ ਅਕਾਲੀ ਦਲ ਸੰਯੁਕਤ ਦਾ ਰੁੱਖ ਸਰਵਨ ਸਿੰਘ ਫਲੌਰ ਦੇ ਵੱਲੋਂ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਰਵਿੰਦਰ ਫੋਨ ਲਾਈਨ 'ਤੇ ਮੌਜੂਦ ਨੇ। ਰਵਿੰਦਰ, ਕੀ ਕੁਝ ਰੀਜ਼ਨ ਸਾਹਮਣੇ ਆ ਰਹੇ ਨੇ? ਅਦਲਾ ਬਦਲੀ ਤਾਂ ਜਾਰੀ ਹੈ, ਲੇਕਿਨ ਇਹਦਾ ਲਗਾਤਾਰ ਬਾਦਲ ਪਰਿਵਾਰ ਦੇ ਉੱਪਰ ਵਰਦੇ ਸਨ ਸਰਵਨ ਸਿੰਘ ਫਲੌਰ ਅਤੇ ਉਹਨਾਂ ਦੇ ਬੇਟੇ ਦਮਨਵੀਰ ਸਿੰਘ ਫਲੌਰ ਕਾਂਗਰਸ ਦੀ ਬੜੇ ਜ਼ੋਰਾਂ ਸ਼ੋਰਾਂ ਨਾਲ ਹਮਾਇਤ ਕਰਦੇ ਸੀ, ਲੇਕਿਨ ਅੱਜ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਕੀ ਕੁਝ ਰੀਜ਼ਨ ਸਾਹਮਣੇ ਆਏ ਨੇ? ਬਿਲਕੁਲ, ਦੇਖੋ ਚੁਣਾਵੀ ਮੌਸਮ ਹੈਗਾ, ਚੁਣਾਵੀ ਦੇ ਮੌਸਮ ਚੁਣਾਵ ਚੋਣਾਂ ਦੇ ਮੌਸਮ ਦੇ ਵਿੱਚ ਲਗਾਤਾਰ ਜਿਹੜੇ ਲੀਡਰ ਹੈਗੇ ਨੇ ਉਹ ਪਾਰਟੀਆਂ ਤਬਦੀਲ ਕਰ ਰਹੇ ਨੇ, ਤਾਂ ਮੁੱਖ ਰੀਜ਼ਨ ਇਹੀ ਆ ਆਪਣੇ ਸਿਆਸੀ ਕਰੀਅਰ ਨੂੰ ਲੈ ਕੇ ਲਗਾਤਾਰ ਜਿਹੜੇ ਲੀਡਰ ਹੈਗੇ ਆ ਉਸ ਨੂੰ ਚਿੰਤਾ ਦੇ ਵਿੱਚ ਰਹਿਣਾ। ਇਸ ਕਰਕੇ ਜਿੱਥੇ ਟਿਕਟ ਨਹੀਂ ਮਿਲਦੀ ਉੱਥੋਂ ਟਿਕਟ ਸ਼ਿਫਟਿੰਗ ਹੋਣਾ, ਯਾਨੀ ਕਿ ਦੂਜੀ ਪਾਰਟੀ ਦੇ ਵਿੱਚ ਜਾਣਾ ਇੱਕ ਸੁਭਾਵਿਕ ਜੀ ਗੱਲ ਹੈ। ਹਾਲਾਂਕਿ ਰੀਜ਼ਨ ਕਈ ਸਾਰੇ ਦੱਸੇ ਜਾ ਸਕਦੇ ਨੇ ਆਪਣੇ ਆਪਣੇ ਤੌਰ ਤੇ, ਕਿਉਂਕਿ ਐਸੀ ਰਿਜ਼ਰਵ ਸੀਟ ਹੈਗੀ ਆ, ਦਲਿਤ ਭਾਈਚਾਰੇ ਦੀ ਵੋਟ ਬੈਂਕ ਬਹੁਤ ਜ਼ਿਆਦਾ, ਤਾਂ ਐਸੀ ਭਾਈਚਾਰੇ ਦੇ ਮੁੱਦਿਆਂ ਨੂੰ ਲੈ ਕੇ ਜਿਹੜਾ ਇਹ ਪਾਰਟੀ ਬਦਲਣ ਦੀ ਗੱਲਬਾਤ ਜਿਹੜੀ ਕਹੀ ਜਾ ਰਹੀ ਹੈ। ਲੇਕਿਨ ਮੁੱਖ ਤੌਰ ਤੇ ਜਿਹੜੇ ਮੁੱਦੇ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਟਿਕਟ ਦਾ ਰੌਲਾ ਜਿਹੜਾ ਹਮੇਸ਼ਾ ਚੱਲਦਾ, ਚਾਹੇ ਉਹ ਮੋਗੇ ਦੀ ਗੱਲ ਕਰੀਏ, ਚਾਹੇ ਪਰ ਹੋਰ ਬਹੁਤ ਸਾਰੀਆਂ ਟਿਕਟਾਂ ਹੈਗੀਆਂ, ਹਰਜੋਤ ਕਮਲ ਨੇ ਵੀ ਇਸੇ ਤਰੀਕੇ ਨਾਲ ਬੱਦਿਆ, ਤਾਂ ਟਿਕਟਾਂ ਨੂੰ ਲੈ ਕੇ ਲਗਾਤਾਰ ਜਿਹੜੀ ਹੋੜ ਮੱਚੀ ਹੋਈ ਆ ਰਾਜਨੀਤਿਕ ਲੀਡਰਾਂ ਦੇ ਵਿੱਚ, ਜਿਸ ਨੂੰ ਲੈ ਕੇ ਲਗਾਤਾਰ ਜਿਹੜੀ ਲੀਡਰ ਪਾਰਟੀਆਂ ਤਬਦੀਲ ਦਾ ਸਿਲਸਿਲਾ ਜਿਹੜਾ ਲਗਾਤਾਰ ਉਹਨਾਂ ਦਾ ਜਾਰੀ ਹੈ, ਉਹਨਾਂ ਵਿੱਚੋਂ ਇਹ ਵੀ ਨਾਮ ਇੱਕ ਹੈ। ਜੀ, ਜਾਣਕਾਰੀ ਲਈ ਧੰਨਵਾਦ। ਸੋ ਸਰਵਨ ਸਿੰਘ ਫਲੌਰ ਅਤੇ ਬੇਟੇ ਦਮਨਵੀਰ ਸਿੰਘ ਫਲੌਰ ਦੋਵੇਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਸੰਯੁਕਤ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਅਦਲਾ ਬਦਲੀ ਦਾ ਦੌਰ ਜਾਰੀ ਹੈ। ਕਾਂਗਰਸ ਨੇ 86 ਸੀਟਾਂ ਦੇ ਉੱਪਰ ਉਮੀਦਵਾਰ ਐਲਾਨੇ ਹੋਏ ਨੇ। ਕਈ ਜਗ੍ਹਾ ਦੇ ਉੱਪਰ ਹਾਲੇ ਵੀ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। 31 ਸੀਟਾਂ ਨੇ ਜਿੱਥੇ ਕੁਝ ਰੌਲਾ ਹੈ ਜਾਂ ਹਾਲੇ ਕਨਫਿਊਜ਼ਨ ਹੈ ਜਾਂ ਸਸਪੈਂਸ ਬਣਿਆ ਹੋਇਆ ਕਿ ਕਿਸ ਨੂੰ ਉਮੀਦਵਾਰ ਐਲਾਨੇ ਜਾਣੇ। ਲੇਕਿਨ ਜਿੱਥੇ ਟਿਕਟ ਦਿੱਤੀ ਗਈ ਹੈ, ਜੋ ਲੀਡਰ ਨਾਰਾਜ਼ ਨੇ ਉਹਨਾਂ 'ਚੋਂ ਕਾਫੀ ਦੂਜੀਆਂ ਪਾਰਟੀਆਂ ਦਾ ਰੁੱਖ ਕਰ ਰਹੇ ਨੇ। ਹਰਜੋਤ ਕਮਲ ਇਸ ਦੀ ਤਾਜ਼ਾ ਉਦਾਹਰਣ ਨੇ, ਜਿਨ੍ਹਾਂ ਨੇ ਟਿਕਟ ਮੰਗੀ ਸੀ, ਦਵਦਰ ਠੋਕੀ ਸੀ, ਲੇਕਿਨ ਟਿਕਟ ਮਾਲਵਿਕਾ ਸੂਦ ਨੂੰ ਮਿਲੀ, ਜਿਹਦੇ ਬਾਅਦ ਹਰਜੋਤ ਕਮਲ ਨੇ ਬੀਜੇਪੀ ਜੁਆਇਨ ਕਰ ਲਈ। ਤਾਂ ਉਸੇ ਤਰੀਕੇ ਨਾਲ ਜੋ ਫਲੌਰ ਹਲਕਾ ਹੈ ਉਸ ਨੂੰ ਲੈ ਕੇ ਵੀ ਜੋ ਨਾਰਾਜ਼ਗੀ ਸਾਹਮਣੇ ਆ ਰਹੀ ਸੀ, ਅਤੇ ਇਸੇ ਦੇ ਚੱਲਦੇ ਦੱਸਿਆ ਜਾ ਰਿਹਾ ਹੈ ਕਿ ਦਮਨਵੀਰ ਸਿੰਘ ਫਲੌਰ ਅਤੇ ਸਰਵਨ ਸਿੰਘ ਫਲੌਰ ਦੋਵਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ ਅਤੇ ਦੋਵੇਂ ਹੁਣ ਅਕਾਲੀ ਦਲ ਸੰਯੁਕਤ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਦੇ ਵਿੱਚ ਜਾ ਰਹੇ ਨੇ। ਥੋੜ੍ਹੀ ਦੇਰ ਦੇ ਵਿੱਚ 1 ਵਜੇ ਦੇ ਕਰੀਬ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿੱਥੇ ਇਹਨਾਂ ਨੂੰ ਰਸਮੀ ਤੌਰ ਦੇ ਉੱਪਰ ਅਕਾਲੀ ਦਲ ਸੰਯੁਕਤ ਦੇ ਵਿੱਚ ਸ਼ਾਮਿਲ ਕਰਵਾਇਆ ਜਾਏਗਾ। ਸੁਖਦੇਵ ਸਿੰਘ ਢੀਂਡਸਾ ਨੇ ਬੀਜੇਪੀ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਦੇ ਨਾਲ ਗੱਠਜੋੜ ਕੀਤਾ ਹੋਇਆ, ਤਿੰਨੇ ਧਿਰਾਂ ਮਿਲ ਕੇ ਪੰਜਾਬ ਦੇ ਚੋਣ ਮੈਦਾਨ ਦੇ ਵਿੱਚ ਨੇ। ਲਗਾਤਾਰ ਖੁਦ ਨੂੰ ਮਜ਼ਬੂਤ ਕਰਨ ਦੇ ਵਿੱਚ ਇਹ ਗੱਠਜੋੜ ਜੁਟਿਆ ਹੋਇਆ। ਬੀਜੇਪੀ ਦੇ ਵੱਲੋਂ ਦੂਜੇ ਪਾਰਟੀਆਂ ਲੀਡਰਾਂ ਨੂੰ ਇੱਧਰ ਸ਼ਾਮਿਲ ਕਰਵਾਇਆ ਜਾ ਰਿਹਾ। ਅਦਲਾ ਬਦਲੀ ਦਾ ਦੌਰ ਜ਼ੋਰਾਂ ਸ਼ੋਰਾਂ ਦੇ ਉੱਪਰ ਹੈ। ਵੱਡੇ ਚਿਹਰੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਦਾ ਰੁੱਖ ਕਰਨੇ, ਜਿੱਥੇ ਜਿਸ ਦੀ ਕੋਈ ਨਾਰਾਜ਼ਗੀ ਸਾਹਮਣੇ ਆਉਂਦੀ ਹੈ ਉਸ ਨੂੰ ਬਣਦਾ ਮਾਨ ਸਨਮਾਨ ਜੋ ਲੀਡਰਾਂ ਦੀ ਭਾਸ਼ਾ 'ਚ ਕਿਹਾ ਜਾਂਦਾ ਕਿ ਨਹੀਂ ਮਿਲਦਾ, ਤਾਂ ਦੂਜੀ ਪਾਰਟੀ ਦਾ ਰੁੱਖ ਕਰਦੇ ਨੇ। ਅਤੇ ਚੋਣਾਂ ਤੋਂ ਪਹਿਲਾਂ ਸਿਆਸੀ ਮਾਹੌਲ ਗਰਮਾਇਆ ਹੋਇਆ ਅਤੇ ਸਿਆਸਤ ਦੇ ਵਿੱਚ ਕੁਝ ਵੀ ਕਦੇ ਵੀ ਹੋ ਸਕਦਾ ਹੈ। ਇਸੇ ਦੀ ਉਦਾਹਰਣ ਇਹ ਮਿਲ ਰਹੀ ਹੈ ਕਿ ਲਗਾਤਾਰ ਸ਼ਿਫਟਿੰਗ ਦਾ ਦੌਰ ਜਾਰੀ ਹੈ। ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਲੀਡਰ ਸ਼ਾਮਲ ਹੋ ਰਹੇ ਨੇ ਅਤੇ ਇਸੇ ਦੇ ਤਹਿਤ ਅੱਜ ਕਾਂਗਰਸ ਨੂੰ ਇੱਕ ਹੋਰ ਝਟਕਾ। ਸਰਵਨ ਸਿੰਘ ਫਲੌਰ ਅਤੇ ਦਮਨਵੀਰ ਫਲੌਰ ਦੋਵੇਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਸੰਯੁਕਤ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਨੇ। ਥੋੜ੍ਹੀ ਦੇਰ ਦੇ ਵਿੱਚ ਰਸਮੀ ਤੌਰ ਦੇ ਉੱਪਰ ਇਹਨਾਂ ਦੀ ਸ਼ਮੂਲੀਅਤ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿੱਥੇ ਕਰਵਾਈ ਜਾਣੀ ਹੈ। ਦੇਸ਼ ਦੁਨੀਆਂ ਦੀਆਂ ਹੋਰ ਖਬਰਾਂ ਲਈ ਬੜੇ ਰਹੋ ਦੈਨਿਕ ਸਵੇਰਾ ਟੀਵੀ ਦੇ ਨਾਲ।